Good morning, student. My name is Harpreet Singh. I am a lecturer of Mechanical Engineering Department. ਸਾਡਾ ਸਬਜੈਕਟ ਚੱਲ ਰਿਹਾ RAC ਰੈਫਰੀਜਰੈਂਟ ਐਂਡ 에ਅਰ ਕੰਡੀਸ਼ਨ। ਆਪਾਂ ਅੱਜ ਨੈਕਸਟ ਪੜਾਂਗੇ ਪਾਰਟਸ। ਆਪਾਂ ਟਾਈਪਸ ਪੜ੍ਹ ਰਹੇ ਸੀਗੇ, ਠੀਕ ਹੈ। ਐਕਸਪੈਂਸ਼ਨ ਵਾਲਵ ਦੇ ਆਪਾਂ ਅੱਜ ਨੈਕਸਟ ਪੜਾਂਗੇ ਲੋ ਸਾਈਡ ਫਲੋਟ ਵਾਲਵ, ਠੀਕ ਹੈ। ਦੇਖੋ, ਹੈਜ਼ ਦਾ ਨੇਮ ਇੰਡੀਕੇਟ ਦ ਲੋ ਸਾਈਡ ਫਲੋਟ ਵਾਲਵ ਹੈਜ਼ ਸ਼ੋਨ ਇਨ ਫਿਗਰ ਇਜ਼ ਲੋਕੇਟਡ ਇਨ ਦ ਲੋ ਪ੍ਰੈਸ਼ਰ ਸਾਈਡ, ਠੀਕ ਹੈ। ਲੋ ਪ੍ਰੈਸ਼ਰ ਸਾਈਡ ਵਿੱਚ ਹੁੰਦਾ ਹੈ, ਵੱਲ ਹੁੰਦਾ ਹੈ ਇਹ, ਠੀਕ ਹੈ। ਬਿਟਵੀਨ ਦਾ ਵੈਪੋਰੇਟਰ ਐਂਡ ਕੰਪਰੈਸਰ ਸਕਸ਼ਨ ਲਾਈਨ, ਕਿੱਥੇ ਹੁੰਦਾ ਆ ਵੈਪੋਰੇਟਰ ਅਤੇ ਕੰਪਰੈਸਰ ਦੇ ਸਕਸ਼ਨ ਲਾਈਨ ਵਿੱਚ ਵਿਚਕਾਰ ਹੁੰਦਾ, ਠੀਕ ਹੈ। ਆਫ ਦਾ ਰੈਫਰੀਜਰੇਸ਼ਨ ਸਿਸਟਮ ਇਟ ਮੇਨਟੇਨ ਏ ਕੌਂਸਟੈਂਟ ਲੈਵਲ ਆਫ ਲਿਕੁਅਡ ਰੈਫਰੀਜਰੈਂਟ ਇਨ ਦਾ ਵੈਪੋਰੇਟਰ ਐਂਡ ਫਲੋਟ ਚੈਂਬਰ ਬਾਈ ਓਪਨਿੰਗ ਐਂਡ ਕਲੋਜ਼ਿੰਗ ਏ ਨੀਡਲ ਵਾਲਵ। ਕੀ ਹੁੰਦਾ ਹੈ? ਇਟ ਮੇਨਟੇਨ ਏ ਕੌਂਸਟੈਂਟ ਲੈਵਲ, ਠੀਕ ਹੈ, ਆਫ ਲਿਕੁਅਡ ਰੈਫਰੀਜਰੈਂਟ। ਇਹ ਕਿਹੜਾ ਹੈ? ਕੌਂਸਟੈਂਟ ਲੈਵਲ ਰੱਖਦਾ ਆ ਰੈਫਰੀਜਰੈਂਟ ਦਾ, ਲਿਕੁਅਡ ਰੈਫਰੀਜਰੈਂਟ ਦਾ ਇਨ ਦਾ ਵੈਪੋਰੇਟਰ ਵਿੱਚ ਐਂਡ ਫਲੋਟ ਚੈਂਬਰ ਬਾਈ ਓਪਨਿੰਗ ਐਂਡ ਕਲੋਜ਼ਿੰਗ ਐਂਡ ਨੀਡਲ ਵਾਲਵ। ਓਪਨ ਅਤੇ ਕਲੋਜ਼ ਕਰਕੇ ਨੀਡਲ ਵਾਲਵ ਨੂੰ। ਇਹ ਰੈਫਰੀਜਰੈਂਟ ਸਿਸਟਮ ਵਿਦ ਲੋ ਸਾਈਡ ਫਲੋਟ ਵਾਲਵ ਇਜ਼ ਸ਼ੋਨ ਇਨ ਫਿਗਰ। ਆ ਦੇਖੋ, ਇਹ ਸ਼ੋ ਕੀਤਾ ਗਿਆ ਹੈ ਫਿਗਰ ਵਿੱਚ, ਠੀਕ ਹੈ। ਇਹ 'ਚ ਕੀ ਹੁੰਦਾ ਦੇਖੋ, ਸੈਕਸ਼ਨ ਲਾਈਨਸ ਆ, ਠੀਕ ਹੈ, ਲਿਕੁਅਡ ਲਾਈਨਸ ਆ, ਠੀਕ ਹੈ, ਸਟ੍ਰੇਨਰ ਲੱਗਿਆ, ਲੇਟ ਗੈਸਕੇਟ ਲੱਗੀ ਹੈ, ਨੀਡਲ ਵਾਲਵ ਲੱਗੀ ਹੈ, ਸੀਟ ਲੱਗੀ ਹੈ, ਫਲੋਟ ਚੈਂਬਰ ਲੱਗਾ ਹੈ, ਲਿਕੁਅਡ ਲੈਵਲ ਲੱਗੀ ਹੈ, ਠੀਕ ਹੈ। ਨੈਕਸਟ ਦੇਖੋ, ਦ ਫਲੋਟ ਵਾਲਵ ਇਜ਼ ਹੋਲੋ ਬਾਲ ਅਟੈਚ ਟੂ ਵਨ ਐਂਡ ਆਫ ਦਾ ਫਲੋਟ ਆਰਮ। ਕੀ ਹੁੰਦਾ ਹੈ? ਜਿਹੜੀਆਂ ਫਲੋਟ ਵਾਲਵ ਹੈ ਇਹ ਹੋਲੋ ਬਾਲਸ ਹੁੰਦੀਆਂ ਜਿਹੜੀਆਂ ਅਟੈਚ ਹੁੰਦੀਆਂ ਵਨ ਐਂਡ ਆਫ ਦਾ ਫਲੋਟ ਆਰਮ ਨਾਲ। ਦਾ ਅਦਰ ਐਂਡ ਆਫ ਦਾ ਆਰਮ ਇਜ਼ ਕਨੈਕਟਡ ਟੂ ਦਾ ਨੀਡਲ। ਜਿਹੜਾ ਅਦਰ ਐਂਡ ਹੁੰਦਾ ਉਹ ਕਨੈਕਟ ਹੁੰਦਾ ਨੀਡਲ ਨਾਲ। ਦਾ ਮੂਵਮੈਂਟ ਆਫ ਦਾ ਫਲੋਟ ਬਾਲ ਜਿਹੜੀ ਮੂਵਮੈਂਟ ਕਰਦੀਆਂ ਫਲੋਟ ਵਾਲ, ਜਾਣੀ ਕਿ ਰਾਈਜ਼ ਕਰਦੀਆਂ ਆ, ਉੱਪਰ ਹੁੰਦੀਆਂ ਜਾਂ ਨੀਚੇ ਹੁੰਦੀਆਂ, ਫਾਲਸ ਹੁੰਦੀਆਂ, ਇਜ਼ ਟਰਾਂਸਮਿਟ ਟੂ ਦਾ ਨੀਡਲ ਵਾਲ। ਟਰਾਂਸਮਿਟ ਕਰਦੀਆਂ ਨੀਡਲ ਵਾਲ ਨੂੰ ਬਾਏ ਦਾ ਫਲੋਟ ਆਰਮ ਵਿਚ ਕਲੋਜ਼ ਆਰ ਓਪਨ ਦਾ ਫਲੋ ਆਫ ਦਾ ਲਿਕੁਇਡ, ਜਿਹੜਾ ਕਿ ਓਪਨ ਕਰਦਾ ਹੈ ਅਤੇ ਕਲੋਜ਼ ਕਰਦਾ ਹੈ ਫਲੋ ਆਫ ਦਾ ਲਿਕੁਇਡ ਨੂੰ, ਰੈਫਰੀਜਰੈਂਟ ਦੇ ਨੂੰ, ਠੀਕ ਹੈ। ਸਿੰਸ ਦਾ ਫਲੋਟ ਵਾਲਵ ਇਜ਼ ਹੋਲੋ therefore it float on the liquid refrigerant in the float chamber. When the liquid refrigerant in the evaporator vaporizes, its level falls down. This causes the float to drop and thus open the needle valve, thereby allowing liquid refrigerant from the liquid line to the float chamber and then to the evaporator to make up for the amount of the vaporization. When the desired liquid level is reached, the float rises and close the needle valve. The major advantage of the low side float valve is that it maintain a constant liquid level. ਇਹਦਾ ਕੀ ਐਡਵਾਂਟੇਜ ਕੀ ਆ? ਇਹ ਕੌਂਸਟੈਂਟ ਰੱਖਦਾ ਹੈ ਲਿਕੁਇਡ ਲੈਵਲ ਨੂੰ ਇਨ ਦਾ ਵੈਪੋਰੇਟਰ ਅੰਡਰ ਆਲ ਲੋਡਿੰਗ ਕੰਡੀਸ਼ਨ ਰਿਗਾਰਡਲੈਸ ਆਫ ਵੈਪੋਰੇਟਡ ਪ੍ਰੈਸ਼ਰ ਐਂਡ ਟੈਂਪਰੇਚਰ। ਦੇਖੋ ਇਹਦੇ ਡਾਇਗਰਾਮ ਆ, ਠੀਕ ਹੈ। ਉੱਪਰ ਫਲੋਟ ਵਾਲਵ ਲੱਗਾ ਪਿਆ ਆ, ਵੈਪੋਰੇਟਰ ਆ, ਇਹਦੇ ਲਿਕੁਇਡ ਲਾਈਨਸ ਆ, ਸੈਕਸ਼ਨ ਲਾਈਨਸ ਆ, ਠੀਕ ਹੈ, ਕੰਪਰੈਸਰ ਆ, ਠੀਕ ਹੈ। ਆਹ ਦੇਖੋ, ਠੀਕ ਹੈ, ਕੰਡੈਂਸਰ ਲਿਕੁਇਡ ਰਿਸੀਵਰ ਉੱਪਰ ਉੱਥੇ ਜਾਂਦਾ ਹੈ ਅੱਗੇ, ਠੀਕ ਹੈ। ਫਲੋਟ ਚੈਂਬਰ ਫਲੋਟ ਵਾਲਵ ਲੱਗਾ ਹੈ ਲੋ ਸਾਈਡ 'ਤੇ ਪ੍ਰੈਸ਼ਰ 'ਤੇ, ਠੀਕ ਹੈ, ਵੈਪੋਰੇਟਰ ਦੇ ਨਾਲ, ਠੀਕ ਹੈ। ਫਿਰ ਅੱਗੇ ਜਾਂਦਾ ਸੈਕਸ਼ਨ ਲਾਈਨ 'ਤੇ, ਇੱਕ ਕੰਪਰੈਸਰ ਵੱਲ ਆ ਜਾਂਦਾ ਹੈ, ਠੀਕ ਹੈ। ਇਹਦੀ ਰਿਪੀਟ ਸਾਈਕਲ ਰਿਪੀਟ ਕਰਦਾ ਹੈ, ਠੀਕ ਹੈ। ਨੈਕਸਟ ਦੇਖੋ, ਹਾਈ ਸਾਈਡ ਫਲੋਟ ਵਾਲਵ। ਕੀ ਹੁੰਦਾ? ਹਾਈ ਸਾਈਡ ਫਲੋਟ ਵਾਲਵ, ਜਿਹੜਾ ਕਿ ਹਾਈ ਸਾਈਡ ਪ੍ਰੈਸ਼ਰ ਵੱਲ ਲੱਗਾ ਹੁੰਦਾ। ਐਜ਼ ਦਾ ਨੇਮ ਇੰਡੀਕੇਟ ਹੈ ਦਾ ਹਾਈ ਸਾਈਡ ਫਲੋਟ ਵਾਲਵ ਐਜ਼ ਸ਼ੋਨ ਇਨ ਫਿਗਰ ਇਜ਼ ਲੋਕੇਟਡ ਔਨ ਦਾ ਹਾਈ ਪ੍ਰੈਸ਼ਰ ਸਾਈਡ। ਇਹ ਕਿੱਥੇ ਲੱਗਾ ਹੁੰਦਾ? ਹਾਈ ਪ੍ਰੈਸ਼ਰ ਸਾਈਡ ਵੱਲ ਲੱਗਾ ਹੁੰਦਾ ਆ। ਬਿਟਵੀਨ ਦਾ ਕੰਡੈਂਸਰ ਐਂਡ ਦਾ ਵੈਪੋਰੇਟਰ। ਕਿੱਥੇ ਲੱਗਾ ਹੁੰਦਾ? ਕੰਡੈਂਸਰ ਅਤੇ ਵੈਪੋਰੇਟਰ ਵਿੱਚ ਦੇ ਵਿਚਕਾਰ, ਠੀਕ ਹੈ। ਪਹਿਲਾਂ ਹੁੰਦਾ ਕੰਪਰੈਸਰ ਅਤੇ ਵੈਪੋਰੇਟਰ 'ਚ ਹੁੰਦਾ ਆ ਲੋ ਸਾਈਡ, ਦੂਜਾ ਹੁੰਦਾ ਆ ਕੰਡੈਂਸਰ ਅਤੇ ਵੈਪੋਰੇਟਰ ਦੇ ਸੈਂਟਰ 'ਚ, ਠੀਕ ਹੈ, of the refrigerant system. It controls the flow of the liquid refrigerant to the evaporator according to the load and maintain a constant liquid level in the evaporator and float chamber by opening and closing of a needle valve. A refrigerant system with high side float valve is shown in figure. The liquid refrigerant from the condenser flow to the float chamber as the level of liquid refrigerant in the float chamber rises, the float valve also rises. ਜਦੋਂ ਕੀ ਹੁੰਦਾ ਲੈਵਲ ਆਫ ਦਾ ਲਿਕੁਇਡ ਹੁੰਦਾ ਉਹ ਫਲੋਟ ਚੈਂਬਰ ਰਾਈਸ ਹੁੰਦਾ, ਤਾਂ ਜਿਹੜੀਆਂ ਬਾਲਸ ਹੁੰਦੀਆਂ ਉਹ ਵੀ ਉੱਪਰ ਨੂੰ ਜਾਂਦੀਆਂ ਹੈ ਦੇਅਰ ਬਾਏ ਓਪਨਿੰਗ ਦਾ ਨੀਡਲ ਵਾਲਵ, ਅਤੇ ਨੀਡਲ ਵਾਲਵ ਓਪਨ ਹੁੰਦੇ ਆ। ਦਿਸ ਅਲਾਓ ਦਾ ਲਿਕੁਇਡ ਰੈਫਰੀਜਰੈਂਟ ਟੂ ਫਲੋ ਇਨਟੂ ਦਾ ਵੈਪੋਰੇਟਰ, ਠੀਕ ਹੈ। ਜਿਹੜਾ ਲਿਕੁਇਡ ਆ ਉਹ ਵੈਪੋਰੇਟਰ ਵਿੱਚ ਜਾਵੇ। ਵੈਨ ਦਾ ਲਿਕੁਇਡ ਲੈਵਲ ਇਨ ਦਾ ਫਲੋਟ ਚੈਂਬਰ ਫਾਲਸ ਡਾਊਨ, ਦਾ ਫਲੋਟ ਵਾਲ ਆਲਸੋ ਡਰੋਪ ਦੇਅਰ ਬਾਏ ਕਲੋਜ਼ਿੰਗ ਦਾ ਨੀਡਲ ਵਾਲ। ਇਟ ਮੇ ਬੀ ਨੋਟਡ ਦੈਟ ਦਾ ਕੰਡੈਂਸਰ ਸਪਲਾਈ the liquid refrigerant at the same rate as it evaporated in the evaporator. Since the rate of the vaporization depend upon the load on the evaporator, therefore the high side float valve function according to the load. The high side float valve may be used with dry expansion evaporator. देखो यदि यह डायग्राम है, ठीक है।
ਆ ਕੰਡੈਂਸਰ ਆ, ਠੀਕ ਆ। ਆ ਦੇਖੋ ਲਿਕੁਇਡ ਲਾਈਨ ਆ ਫਲੋਟ ਵਾਲਵ ਇੱਥੇ ਲੱਗਾ ਪਿਆ, ਕੰਡੈਂਸਰ ਤੇ ਇਵੈਪੋਰੇਟਰ ਦੇ ਵਿਚਕਾਰ ਲੱਗਾ ਪਿਆ ਹੈ, ਠੀਕ ਆ, ਸੈਂਟਰ ਵਿੱਚ, ਠੀਕ ਆ, ਬਿਟਵੀਨ ਦਾ ਇਵੈਪੋਰੇਟਰ ਐਂਡ ਕੰਡੈਂਸਰ ਉੱਥੇ ਲੱਗਾ ਹੈ ਫਲੋਟ ਵਾਲਵ, ਠੀਕ ਆ। ਫਿਰ ਅੱਗੇ ਇਵੈਪੋਰੇਟਰ ਤੋਂ ਸਿੱਧੀ ਜਾਂਦਾ ਹੈ ਸਕਸ਼ਨ ਕੰਪਰੈਸਰ 'ਚ, ਠੀਕ ਆ। ਅੱਗੇ ਫਿਰ ਕੰਡੈਂਸਰ ਜਾਂਦਾ ਹੈ, ਫਿਰ ਫਲੋਟ ਵਾਲਵ, ਫਿਰ ਇਵੈਪੋਰੇਟਰ, ਜਾ ਕੇ ਸਾਈਕਲ ਇੱਧਰ ਰਿਪੀਟ ਹੁੰਦਾ ਰਹਿੰਦਾ। The high side float valve may be installed on the base of the condensing unit or near to the evaporator। ਕਿੱਥੇ ਹੁੰਦਾ ਹੈ ਕੰਡੈਂਸਿੰਗ ਯੂਨਿਟ ਜਾਂ ਨੀਅਰ ਟੂ ਦਾ ਵੈਪੋਰੇਟਰ ਹੁੰਦਾ ਹੈ। ਹੈਜ਼ ਇਟ ਡਿਪੈਂਡ ਔਨ ਦਾ ਲਿਕੁਇਡ ਲੈਵਲ ਇਨ ਦਾ ਵੈਪੋਰੇਟਰ, ਕਿ ਕਿੰਨਾ ਲਿਕੁਇਡ ਲੈਵਲ ਹੈ ਵੈਪੋਰੇਟਰ 'ਚ, ਠੀਕ ਹੈ। ਵੈਨ ਇਟ ਇਜ਼ ਇੰਸਟਾਲਡ ਔਨ ਦਾ ਬੇਸ ਆਫ ਦਾ ਕੰਡੈਂਸਿੰਗ ਯੂਨਿਟ ਦਾ ਲਿਕੁਇਡ ਲਾਈਨ ਫਰੋਮ ਦਾ ਫਲੋਰ ਟੂ ਵੈਪੋਰੇਟਰ will frost just wait in order to overcome thus undesirable condition. The liquid line is insulated. Another way of preventing the frosting or sweating condition is to provide an intermediate pressure valve in the liquid line near the evaporator as shown in the figure. This valve is essentially a weighted needle valve. The weight is such that it takes 1.75 bar to 2.1 bar greater than the low side pressure. It means that the pressure in the liquid line between the high side float and the intermediate pressure valve is high enough so that saturation temperature of the liquid is above the dew point temperature of the surrounding air, at which the frost or sweat begin. Thus, there will not be any frost in those applications where the high side float valve is installed on the top of the refrigerator near to the evaporator. No intermediate pressure valve is needed because the liquid line is inside the cabinet. The refrigerant liquid level in a high side float system is critical. Too much liquid refrigerant causes flooded of the suction line and too little liquid refrigerant cause of the low evaporator level resulting in low capacity of the refrigerant system। ਠੀਕ ਹੈ, ਕੀ ਇੱਕ ਲੋ ਸਾਈਡ ਹੁੰਦਾ ਆ, ਇੱਕ ਹਾਈ ਸਾਈਡ ਵਾਲ ਹੁੰਦਾ। ਜੇ ਲੋ ਸਾਈਡ ਹੁੰਦਾ ਉਹ ਲੋ ਪ੍ਰੈਸ਼ਰ ਸਾਈਡ ਲੱਗਾ ਹੁੰਦਾ ਹੈ, ਠੀਕ ਹੈ, ਅਤੇ ਜਿਹੜਾ ਹਾਈ ਹੁੰਦਾ ਉਹ ਹਾਈ ਪ੍ਰੈਸ਼ਰ ਸਾਈਡ ਵਾਲਵ ਲੱਗਾ ਹੁੰਦਾ ਹੈ, ਠੀਕ ਹੈ। ਕਿਸੇ ਨੂੰ ਕੋਈ ਵੀ ਡਾਊਟ ਹੋਵੇ ਤਾਂ ਪੁੱਛ ਲੈਣਾ। ਓਕੇ, ਥੈਂਕ ਯੂ।